हाँ जी, सत श्री अकाल जी साਰਿਆਂ ਨੂੰ। ਕਿਵੇਂ ਹੋ ਸਾਰੇ? ਫਿਰ ਸੋ ਵੈਲਕਮ ਟੂ ਅ ਨਿਊ ਬਲੌਗ। ਸੋ ਕਾफ़ੀ ਦਿਨਾਂ ਬਾਅਦ ਅੱਜ ਜਿਹੜੀ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਦੁਬਾਰੇ, ਉਹ ਰੈਗੂਲਰ ਹੋਣ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਸੋ ਅੱਜ ਜਿਹੜਾ ਪਲਾਨ ਹੈ ਉਹ ਹੈਗਾ ਗਾ ਸੰਗਰੂਰ ਜਾਣ ਦਾ, ਅਤੇ ਬਾਈਕ ਦੀ ਜਿਹੜੀ ਸਰਵਿਸ ਆ ਉਹ ਕਰਾ ਕੇ ਲਿਆਉਣੀ ਹੈਗੀ ਹੀਰੋ ਏਜੰਸੀ ਸੰਗਰੂਰ। ਸੋ ਚਲੋ ਚੱਲਦੇ ਹਾਂ ਫਿਰ। ਵੀ ਆਹ ਕਾਫੀ ਕੁਝ ਅਜਿਹੇ ਸਮਾਰਨ ਵਾਲਾ ਗਾ, ਘਾਹ ਫੂਸ ਜਾਣਾ, ਆਹ ਖੱਬਲ ਜੇ ਬਾਹਲੀ ਹੋਇਆ ਪਿਆ, ਕਣਕ ਖੜੀ ਇੱਧਰ ਥੋੜ੍ਹੀ ਜਿਹੀ ਵੈਸੇ ਲਾ ਕੇ ਦੇਖੀ ਸੀ ਪਹਿਲਾਂ। ਇਹ ਵੀ ਇੱਧਰੋਂ ਸਫਾਈ ਕਰਨ ਵਾਲੀ ਹੈ ਸਾਰੀ, ਇਹਨੂੰ ਵੀ ਚੰਗੀ ਤਰ੍ਹਾਂ ਕਰਾਂਗੇ ਇੱਕ ਦਿਨ। ਅਤੇ ਇੱਧਰ ਤਾਂ ਆਹ ਧਨੀਆ ਅਤੇ ਆਹ ਪਾਲਕ ਲੱਗਿਆ ਹੋਇਆ ਗਾ, ਇਹ ਤਾਂ ਚੱਲ ਐਂ ਰਹਿ ਜੂਗਾ, ਪਰ ਇੱਧਰੋਂ ਜਿਹੜੇ ਹੁਣ ਸਫਾਈ ਕਰਨ ਵਾਲੀ ਹੈਗੀ। ਆਹ ਸੂਈ ਦੇ ਕਨਾਲ ਦਾ ਤੁਹਾਡੇ ਕੰਨੀ ਵੀ ਹੈਗੀ ਆ, ਹੈਗੀ ਕਿ ਨਹੀਂ? ਆਹੋ, ਇੱਕ ਤਾਂ ਹੁਣ ਮੰਗਲੈਲ ਬਦਲੀ ਦੇਣਗੇ, ਅਤੇ ਨਟ ਜਾ ਕਿਵੇਂ ਕਰਨਾ? ਰਾਹ 'ਚ ਪਾਈਏ ਫਿਰ? ਪਹਿਲਾਂ ਉਹਨਾਂ ਨੂੰ ਪੁੱਛ ਲਾਂਗੇ, ਆਉਂਦੇ ਹੋਏ ਹੌਜ ਦੇ ਨਾਲ ਕਰਾ ਲੈਂਗੇ। ਠੀਕ ਹੈ ਜੀ। ਨਹੀਂ ਫਿਰ ਇਹ ਕੱਢ ਕੇ ਯਾਰ, ਜੇ ਆਪਾਂ ਹੁਣੀ ਦੁਬਾਰੇ ਪਵਾ ਲਈਏ, ਇਹ ਨਵਾਂ ਪਵਾ ਕੇ ਫੇਰ ਕੱਢ ਕੇ ਦੁਬਾਰੇ ਪਾਈਏ? ਹਾਂ, ਇਹ ਦੇਖਣਾ ਪਊਗਾ। ਜੇ ਆਪਾਂ ਜਾਂਦੇ ਹੋਏ ਜਿਹੜਾ ਚਾਹੇ ਜਾਂਦੇ ਹੋਏ ਕਰਾ ਲੈ ਤਾਂ ਵੀ, ਆਉਂਦੇ ਹੋਏ ਹੋਇਆ ਤਾਂ ਵੀ। ਚੱਲ ਚਲਾ ਫਿਰ। ਨਵਾਂ ਨਟ ਲਿਆ, ਉਹ ਤੋਂ ਬਾਅਦ ਨਵਾਂ ਪਾ ਦੂਗਾ। ਨਾ ਉਹ ਚੂੜੀਆਂ ਬਣਾ ਰਹੇ, ਨਵੀਆਂ ਚੂੜੀਆਂ ਪਾ ਰਹੇ। ਲਓ ਜੀ, ਆਪਣਾ ਮੋਟਰਸਾਈਕਲ ਦੀ ਨਾਈ ਧੋਈ ਜਿਹੜੀ ਸ਼ੁਰੂ ਹੋ ਚੁੱਕੀ ਆ। ਸਮਾਰ ਕੇ ਇਹਦੇ ਵਿੱਚੋਂ ਗਰਦਾ ਗੁਰਦਾ ਮਿੱਟੀ ਮੁੱਟੀ ਸਭ ਕੁਛ ਚੱਕਿਆ ਜਾਣਾ ਹੈ ਨਾ। ਇਸ ਤੋਂ ਬਾਅਦ ਚੰਗੀ ਤਰ੍ਹਾਂ ਇਹ ਸਰਫ ਲਾ ਕੇ ਇਹਨੂੰ ਚਮਕਾਉਣ ਦੇ ਵਾਸਤੇ ਜਿਹੜੀ ਵੀ ਮਾੜੀ ਮੋਟੀ ਮੈਲ ਜੰਮੀ ਹੋਊਗੀ, ਅਤੇ ਸਰਫ ਲਾ ਕੇ ਉਸ ਤੋਂ ਬਾਅਦ ਫਿਰ ਇਸ ਨੂੰ ਪਾਣੀ ਨਾਲ ਧੋਤਾ ਜਾਣਾ, ਤਾਂ ਕਿ ਚੰਗੀ ਤਰ੍ਹਾਂ ਚਮਕ ਜਾਵੇ ਅਤੇ ਸੋਹਣਾ ਦਿਖੇ। ਇਸ ਤੋਂ ਬਾਅਦ ਕਿਵੇਂ ਚੱਲਦੇ ਨੇ ਇਹ? ਵਧੀਆ ਚੱਲਦੇ ਆ। ਪੜਾਈ ਇੱਕ ਕਿਹੜੇ ਨੇ ਇਹ? ਉਹੀ ਸਸਤੇ ਜੇ। पेस वाला ऑप्शन ला। हल्की जी आवाज़ सी तो वैसे तो टी
ਬੈਨ ਨਾ ਹੋਵੇ। ਫੜ ਲੈਣ ਵੀ ਭਾਰੀ ਆਵਾਜ਼ ਆ। ਸੋ ਜੀ ਸਰਵਿਸ ਕਰਾ ਕੇ ਅਸੀਂ ਘਰੇ ਆ ਗਏ ਸੀਗੇ ਅਤੇ ਉਸ ਤੋਂ ਬਾਅਦ ਡੈਡੀ ਦਾ ਫੋਨ ਆਇਆ ਕਿ ਖੇਤ ਹੈ ਨਾ ਗੰਢੇ ਲਾਉਣ ਵਾਲੇ ਪਏ ਆ ਅਤੇ ਹਰਾ ਵੀ ਵੱਢਣਾ। ਸੋ ਹੁਣ ਮੈਂ ਖੇਤ ਜਾ ਰਿਹਾ ਸੀਗਾ ਸਾਡੇ ਉਹੀ ਰਾਹ 'ਤੇ। ਪਿੰਡ ਤੋਂ ਤਕਰੀਬਨ ਇਹ ਹੈਗਾ 3-4 ਕਿਲੋਮੀਟਰ ਅਤੇ ਬਸ ਚੱਲਦੇ ਹਾਂ ਉੱਥੇ। ਸਾਹਮਣੇ ਡੈਡੀ ਮੈਨੂੰ ਲੱਗਦਾ ਗੁੱਡੀ ਜਾਂਦੇ ਨੇ ਇਕੱਲੇ। ਚੱਲਦੇ ਹਾਂ ਬਸ ਉੱਥੇ ਆ ਗਿਆ ਸੀ ਮੈਂ ਖੇਤ। ਕਿੰਨੇ ਕੁ ਰਹਿ ਗਏ ਲਾਉਣ ਵਾਲੇ? ਕਿਵੇਂ ਪਹਿਲਾਂ ਵਾਲੇ ਖਰਾਬ ਹੋ ਗਏ? ਪੌਦ ਨਵੀਂ ਲਿਆਂਦੀ ਆ ਫਿਰ? ਦੱਸਦੇ ਆ। ਉਹ ਗੰਢੇ ਆਪਾਂ ਨੇ ਲਾ ਦਿੱਤੇ ਨੇਗੇ ਅਤੇ ਨਾਲ ਹੀ ਆਹ ਬਰੋਕਲੀ ਹੈ ਨਾ ਹਜੇ ਹੋ ਰਹੀ ਹੈਗੀ ਬਰੋਕਲੀ ਇਹ। ਅਤੇ ਉਹ ਬਰੋਕਲੀ ਆ ਬਸ 6-7 ਕੀ ਨੇ ਹੈ ਨਾ ਇਹ। ਅਤੇ ਇੱਧਰ ਆਹ ਬਰਸੀਮ ਹੈ ਸਾਡਾ ਅਤੇ ਸ਼ਲਗਮ ਵੀ ਪੱਟ ਲਈ ਹੈ ਨਾ, ਇੱਕ ਖਾ ਲੈਂਦੇ ਹੈਗੇ। ਅਤੇ ਸ਼ਲਗਮ ਖਾਂਦੇ ਹਾਂ ਪਹਿਲਾਂ ਆਪਾਂ, ਅਤੇ ਮੂਲੀ ਵੀ ਮੈਂ ਕਹਿੰਦਾ ਲੈ ਹੀ ਲੈਂਦੇ ਹੈਗੇ। ਆ ਵੱਟਾਂ 'ਤੇ ਸ਼ਲਗਮ ਲਾਏ ਹੋਏ ਨੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਅਤੇ ਸੂਰਜ ਹੁਣ ਦੇਖੋ ਸਾਹਮਣੇ ਹੈ ਨਾ ਢਲ ਚੁੱਕਿਆ ਗਾ, ਸ਼ਾਮਾਂ ਪੈ ਚੁੱਕੀਆਂ ਨੇ। ਸੋ ਡੈਡੀ ਹਰਾ ਲੈ ਕੇ ਚਲੇ ਗਏ ਅਤੇ ਮੈਂ ਮੋਟਰਸਾਈਕਲ 'ਤੇ ਆਇਆ ਸੀਗਾ, ਏਸੀ ਦੀ ਸਰਵਿਸ ਕਰਾ ਕੇ ਲਿਆਈ ਸੀ ਅੱਜ ਨਾ। ਸੋ ਬਸ ਚੱਲਦੇ ਹਾਂ ਘਰ ਨੂੰ ਹੁਣ। ਆ ਸ਼ਲਗਮ ਆਪਾਂ ਉਹ ਸਾਹਮਣੇ ਨਵੀਂ ਮੋਟਰ 'ਤੇ ਪਾਣੀ ਹੈ ਨਾ ਧੋਣੇ, ਉਹਨੂੰ ਸਵਾਰ ਕੇ ਸ਼ਲਗਮ ਨੂੰ ਫਿਰ ਖਾਂਦੇ ਹਾਂ। ਖੇਤ ਮੈਂ ਵੈਸੇ ਰੋਜ਼ ਤਾਂ ਨਹੀਂ ਆਉਂਦਾ ਹੈਗਾ, ਕਾਫੀ ਸਮੇਂ ਬਾਅਦ ਆ ਜਾਂਦਾ ਹੁੰਦਾ, ਜਿਸ ਤਰ੍ਹਾਂ ਕਿ ਹਫਤੇ ਦੇ ਵਿੱਚ ਹੈ ਨਾ 1-2 ਦਿਨ ਆ ਗਿਆ, ਥੋੜ੍ਹਾ ਬਹੁਤਾ ਕੰਮ ਕਰਵਾਤਾ। ਕਿਉਂਕਿ ਨਾਲ ਪੜ੍ਹਾਈ ਵੀ ਚੱਲਦੀ ਹੈ ਨਾ, ਉੱਧਰ ਧਿਆਨ ਦੇਈਦਾ। ਅਤੇ ਬਾਕੀ ਮੈਨੂੰ ਕਹਿੰਦੇ ਵੀ ਨਹੀਂ ਤੂੰ ਨਾ ਜਾ ਖੇਤ। ਬਾਕੀ ਅੰਦਰੋਂ ਹੀ ਇੱਕ ਵੀ ਜਾਇਆ ਇਹ ਗੇੜਾ ਮਾਰਿਆ ਖੇਤ ਹੈ ਨਾ, ਆਪਣੀ ਜ਼ਮੀਨ ਆ ਗਈ। ਅਤੇ ਹੁਣ ਤਾਂ ਬਸ ਬਲੌਗ ਆਪਾਂ ਇੱਥੇ ਖ਼ਤਮ ਕਰਦੇ ਹਾਂ, ਵਾਪਸ ਚੱਲਦੇ ਹਾਂ ਘਰੇ ਹੁਣ। ਇਹ ਹੈਗੀ ਆ ਪਹੀ ਆਉਂਦੀ ਹੈਗੀ ਥੋੜ੍ਹੀ ਆਹ ਲਗਭਗ 1 ਕਿਲੋਮੀਟਰ ਦੀ, 1 ਕਿਲੋਮੀਟਰ ਦੇ ਨੇੜੇ ਇਹ ਪਹੀ ਆ ਜਾਂਦੀ ਆ। ਅਤੇ ਉਸ ਤੋਂ ਬਾਅਦ ਜਿਹੜੀ ਸੜਕ ਜਾਂਦੀ ਹੈ ਸਿੱਧੀ ਐਨ ਪੂਰੀ